ओ जो प्यार नाल नी मन दे, ओ जो प्यार नाल नी मन दे, जिन्ना नू आदत डंडे दी। क्या खूब पैसा परख करा दिंदा ओदों फिर बंदे दी, पैसा परख करा दिंदा ओदों फिर बंदे दी। सत श्री अकाल दोस्तों, साडा पंजाबी विरसा चैनल देखते सारे दर्शकों का एक बार फिर तो स्वागत करता हूँ। दोस्तों समय समय से असी पंजाबी कलाकारां नाल ताड़ी मुलाकात करवाई है, उन्हां नाल जाणू करवाया है कुछ ऐसा टैलेंट जो किसी कारण करके छिपिया रह जाता है। इस दौरान आज साढ़े नाल ने सुखविंदर छत्ता जी। दोस्तों इन्हां बारे जानते हैं तो कुछ गल्लां बातां दा सिलसिला शुरू करते हैं, कुछ लोग गीत सुनते हैं। हो जीवे नी माही मेरा रहे मोजा मान दा, जीवे नी माही मेरा रहे मोजा मान दा, भावे मेरा सोना मैनू मूल ना पहचान दा, जीवे नी माही मेरा रहे मोजा माने दा। बड़ा खूब गाया, कदे कोई ट्रैक नहीं कढ़िया, कदे कोशिश कीती होवे कि मैं गाने कढ़ा? मैं जी कोशिश तो बहुत करना ते पर हुण घर दे सर्कल उस तरह दे ने, जिथे स्टूडियो दे विच जाना स्टूडियो दे विच पैसे बहुत मंगदे ने जी, ते इस तरह करके फिर वापस मुड़ के आ जाईदा है। ਤੁਹਾਡੇ ਉਸਤਾਦ ਜੀ ਕੌਣ ਸੀਗੇ? ਮੇਰੇ ਉਸਤਾਦ ਜੀ ਬਲਵੀਰ ਮਾਨ ਜੀ ਸੀਗੇ, ਉਹਨਾਂ ਨੇ ਲੋਕਡਾਊਨ ਦੇ ਵਿੱਚ ਥੋੜ੍ਹਾ ਐਕਸਪਾਇਰ ਹੋ ਗਏ ਜੀ, ਅਤੇ ਉਹਨਾਂ ਦੇ ਜਾਣ ਨਾਲ ਮੈਨੂੰ ਬਹੁਤ ਜ਼ਿਆਦਾ ਘਾਟਾ ਪੈ ਗਿਆ ਜੀ। ਉਸ ਤੋਂ ਬਾਅਦ ਦੇ ਵਿੱਚ ਹੋਰ ਕਲਾਕਾਰ ਨੇ ਆਪਣੀ ਕੋਈ ਬਾਂਹ ਨਹੀਂ ਫੜੀ ਹੈਗੀ, ਉਹ ਮੈਨੂੰ ਜਿੱਥੇ ਵੀ ਕਹਿੰਦੇ ਸੀਗੇ ਮੈਂ ਜਾਂਦਾ ਸੀਗਾ ਉਹਨਾਂ ਦੇ ਨਾਲ, ਫਿਰ ਜਿਹੜੇ ਕਲਾਕਾਰ ਨਾਲ ਵੀ ਕਹਿੰਦੇ ਸੀ ਮੈਂ ਕਲਾਕਾਰ ਨਾਲ ਵੀ ਜਾਂਦਾ ਸੀਗਾ। ਕਿੰਨੇ ਕੁ ਅਖਾੜੇ ਲਗਾਏ ਉਹਨਾਂ ਨਾਲ, ਕਿੰਨਾ ਸਮਾਂ ਬਿਤਾਇਆ ਤੁਸੀਂ? ਮੈਂ ਉਸਤਾਦ ਜੀ ਦੇ ਨਾਲ ਮਤਲਬ ਕਿ ਕਾਫੀ ਚਿਰ, ਮਤਲਬ ਕਿ ਤੁਸੀਂ ਲਾ ਲਓ ਕੋਈ 8-9 ਸਾਲ, 10 ਸਾਲ, 10 ਸਾਲ ਲਾ ਲਓ ਤੁਸੀਂ, 10 ਸਾਲ ਜਦੋਂ ਮੈਨੂੰ ਉਸਤਾਦ ਜੀ ਮਿਲੇ ਫਿਰ ਮੈਂ ਨਾਲ ਹੀ ਰਿਹਾ ਉਸਤਾਦ ਜੀ ਦੇ। ਫਿਰ ਮੈਂ ਹੋਰ ਕਿਸੇ ਕਿਵੇਂ ਪਿਆ ਇਸ ਗੀਤਕਾਰੀ ਦੇ ਵਿੱਚ? ਗੀਤਕਾਰੀ ਦੇ ਵਿੱਚ ਮੈਂ ਪੜ੍ਹਦਾ ਵੀ ਸੀਗਾ ਜੀ, ਬਾਕੀ ਕੈਸਟਾਂ ਸੁਣਦਾ ਸੀ ਮੈਂ ਕਲਾਕਾਰਾਂ ਦੀਆਂ, ਅਤੇ ਮੈਨੂੰ ਵੀ ਸ਼ੌਂਕ ਪੈ ਗਿਆ, ਮੈਂ ਕਿਹਾ ਵੀ ਮੈਂ ਵੀ ਗਾਵਾਂ। ਇਹਦੇ ਵਿੱਚ ਕਿੱਦਾਂ ਦਾ ਅੱਜ ਕੱਲ੍ਹ ਦਾ ਕਿੱਦਾਂ ਦਾ ਚੱਲ ਰਿਹਾ ਘਰ ਦਾ ਸਿਲਸਿਲਾ, ਕਿਵੇਂ ਜੀਵਨ ਬਤੀਤ ਹੋ ਰਿਹਾ ਕਰੋਨਾ ਵਾਇਰਸ ਕਰਕੇ ਵੀ? ਹਾਂਜੀ ਥੋੜ੍ਹਾ ਜਿਹਾ ਫਰਕ ਪਿਆ ਹੋਏਗਾ ਉਸ ਚੀਜ਼ ਨੂੰ ਲੈ ਕੇ, ਕਿਉਂਕਿ ਮੇਲੇ ਨਹੀਂ ਲੱਗ ਰਹੇ? ਹਾਂਜੀ ਹਾਂਜੀ, ਬਸ ਜੀ ਰਲ ਮਿਲ ਕੇ ਮਾੜਾ ਮੋਟਾ ਆਪਾਂ ਗੁਜ਼ਾਰਾ ਘਰ ਦਾ ਕਰ ਲਈਦਾ ਆ, ਅਤੇ ਬਾਕੀ ਹੁਣ ਜਦੋਂ ਲੋਕਡਾਊਨ ਦਾ ਥੋੜ੍ਹਾ ਸਰਕਲ ਸਹੀ ਹੋਊਗਾ ਫਿਰ ਕਿਤੇ ਪਰਮਾਤਮਾ, ਮੈਂ ਤਾਂ ਕਹਿੰਦਾ ਦੁਆ ਇਹੀ ਕਰਦਾ ਹਾਂ ਸਾਰੀ ਦੁਨੀਆ ਵਾਸਤੇ ਵੀ ਜਿਵੇਂ ਪਹਿਲਾਂ ਮਾਹੌਲ ਸੀਗਾ ਇਸ ਤਰ੍ਹਾਂ ਦਾ ਮਾਹੌਲ ਦੁਬਾਰਾ ਹੋਵੇ, ਅਤੇ ਲੋਕਾਂ ਦੇ ਮਨ ਦੇ ਵਿੱਚੋਂ ਡਰ ਨਿਕਲ ਜਾਵੇ, ਅਤੇ ਮਤਲਬ ਕਿ ਫਿਰ ਹੱਸਦੀ ਖੇਡਦੀ ਦੁਨੀਆ ਉਸ ਤਰ੍ਹਾਂ ਹੀ ਰਹੇ ਜੀ। ਗੀਤਕਾਰੀ ਸ਼ੌਂਕ ਸੀ ਜਾਂ ਮਜਬੂਰੀ? ਨਹੀਂ ਸ਼ੌਂਕ ਸੀਗਾ ਜੀ ਮੇਰਾ, ਮਜਬੂਰੀ ਨਹੀਂ ਸੀਗੀ। ਕਈ ਵਾਰੀ ਹੁੰਦਾ ਨਾ ਕਿ ਮਜਬੂਰੀ ਕਰਕੇ ਯਾਰ ਖਰਚਾ ਘਰ ਦਾ ਚਲਾਉਣਾ, ਤਾਂ ਅਕਸਰ ਅਸੀਂ ਦੇਖਦੇ ਹਾਂ ਵੀ ਖਰਚਾ ਚਲਾ ਲਈਏ ਲੋਕ ਗਾਇਕ ਬਣ ਜਾਂਦੇ ਨੇ ਕਿਉਂਕਿ ਉਹ 'ਚ ਪੈਸਾ ਜ਼ਿਆਦਾ ਆ, ਇਹ ਵੀ ਸੋਚਿਆ ਜਾਂਦਾ? ਹਾਂਜੀ, ਨਹੀਂ ਮੇਰੀ ਇਹ ਸੋਚ ਨਹੀਂ ਸੀਗੀ, ਮੈਂ ਤਾਂ ਹਾਂਜੀ ਮੇਰਾ ਸ਼ੌਂਕ ਸੀਗਾ ਗਾਉਣ ਦਾ, ਅਤੇ ਬਾਕੀ ਮੈਂ ਤਾਂ ਮਿਹਨਤ ਮਜ਼ਦੂਰੀ ਕਰਕੇ ਬਹੁਤ ਜ਼ਿਆਦਾ ਖੁਸ਼ ਹਾਂ, ਉਹਦੇ ਵਿੱਚ ਸਰੀਰ ਵੀ ਤੰਦਰੁਸਤ ਰਹਿੰਦਾ ਆ ਥੋੜ੍ਹਾ ਜਿਹਾ, ਹੈ ਨਾ ਜੀ, ਅਤੇ ਇਸ ਤਰ੍ਹਾਂ ਕਰਕੇ ਵੀ ਮਤਲਬ ਕਿ ਸ਼ੌਂਕ ਰੱਖਿਆ ਜੀ ਆਪਾਂ। ਬਾਕੀ ਗੱਲਾਂ ਬਾਤਾਂ ਦਾ ਸਿਲਸਿਲਾ ਤਾਂ ਚੱਲਦਾ ਰਹਿਣਾ ਆ, ਹਾਂਜੀ ਦੋ ਲਾਈਨਾਂ ਸੁਣਾਓ। ਮੇਲਿਆਂ ਦੇ ਵਿੱਚ ਮੇਰਾ ਇੱਕ ਗੀਤ ਲੋਕਾਂ ਨੇ ਬਹੁਤ ਪਸੰਦ ਕੀਤਾ ਸੀ, ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ ਕੀ ਹੋਇਆ ਜੇ ਬਿਨ ਸਦੀ ਉਹੀ ਆ ਗਏ ਤੇਰੇ ਕੋਲ, ਵੀ ਤੇਰੇ ਕੋਲ ਐਵੇਂ ਆ ਗਏ ਆਪਾਂ ਤੇ ਸਾਨੂੰ ਮਾੜਾ ਚੰਗਾ ਤਾਂ ਨਾ ਕਹਿ ਜੀ ਜੀ, ਅਤੇ ਉਹ ਗੀਤ ਨੇ ਮੈਨੂੰ ਬਹੁਤ ਪਿਆਰ ਦਿੱਤਾ, ਮੇਲਿਆਂ ਦੇ ਵਿੱਚ ਨਾਂ ਬਣਿਆ ਉਸ ਗੀਤ ਤੋਂ ਕਲਾਕਾਰਾਂ ਦੇ ਵਿੱਚ। ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ, ਹੋ ਕੀ ਹੋਇਆ ਜੇ ਬਿਨ ਸਦੀ ਉਹੀ ਆ ਗਏ ਤੇਰੇ ਕੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ ਵੇ, ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ। ਹੋ ਫਿਕਰ ਕਰੀ ਨਾ
ਹੁਣ ਤੇ ਸਾਨੂੰ ਆ ਗਏ ਦਰਦ ਹੰਡਾਉਣੇ ਹਾਏ ਫਿਕਰ ਕਰੀ ਨਾ ਹੁਣ ਤੇ ਸਾਨੂੰ ਆ ਗਏ ਦਰਦ ਹੰਡਾਉਣੇ ਹਾਏ ਰੋਜ਼ ਵਟਾ ਕੇ ਬਹਿ ਜਾਂਦੇ ਹਾਂ ਹਾਸਿਆਂ ਵੱਟੇ ਰੋਣੇ ਹੋ ਰੋਜ਼ ਵਟਾ ਕੇ ਬਹਿ ਜਾਂਦੇ ਹਾਂ ਹਾਸਿਆਂ ਵੱਟੇ ਰੋਣੇ ਬੇਤਾਲਾ ਹੀ ਰਹੂ ਖੜਕਦਾ ਇਹ ਜ਼ਿੰਦਗੀ ਵਾਲਾ ਢੋਲ ਵੇ ਸੱਜਣਾ ਮੰਦੜੇ ਬੋਲ ਨਾ ਬੋਲ ਵੇ ਮੰਦੜੇ ਬੋਲ ਨਾ ਬੋਲ ਵੇ ਸੱਜਣਾ ਮੰਦੜੇ ਬੋਲ ਨਾ ਬੋ ਕਿਆ ਖੂਬ ਬੜੀ ਸੁਰੀਲੀ ਆਵਾਜ਼ ਆਪਣੇ ਆਪ ਦੇ ਵਿੱਚ ਇੱਕ ਨਾਮ ਹੈ ਪਰ ਐਸੀ ਗਾਇਕੀ ਜੋ ਤੁਹਾਡੇ ਤੱਕ ਪਹੁੰਚ ਨਹੀਂ ਸਕੀ ਕਿਸੇ ਕਾਰਨਾਂ ਕਰਕੇ ਅਤੇ ਅੱਜ ਇਸ ਚੈਨਲ ਦੇ ਜ਼ਰੀਏ ਅਸੀਂ ਇਸ ਗਾਇਕੀ ਨੂੰ ਵੀ ਜੋ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰਦੀ ਸੀ ਪੰਜਾਬੀ ਸੱਭਿਆਚਾਰ ਦਾ ਅੱਜ ਘਾਣ ਹੋ ਰਿਹਾ ਕਿਉਂ ਕਿਉਂਕਿ ਇਹਨਾਂ ਗਾਇਕਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਕੋਈ ਕਾਰਨ ਰਹਿ ਗਏ ਅਤੇ ਅੱਜ ਆਵਾਜ਼ ਇਹ ਬੁਲੰਦ ਨਾ ਹੋ ਸਕੀ ਕੁਝ ਆਪਣੇ ਬਾਰੇ ਕੁਝ ਬਲਬੀਰ ਮਾਨ ਜੀ ਦਾ ਜਿੱਦਾਂ ਉਸਤਾਦ ਜੀ ਦਾ ਨਾਮ ਲਿਆ ਤੁਸੀਂ ਹਾਂਜੀ ਹਾਂਜੀ ਬੜੀ ਬਾਖੂਬੀ ਸਾਰੇ ਜਾਣਦੇ ਨੇ ਕਿ ਬੜੀ ਅਨਮੁੱਲੀ ਸ਼ਖਸੀਅਤ ਸੀਗੇ ਹਾਂਜੀ ਹਾਂਜੀ ਉਹਨਾਂ ਦੀ ਕੋਈ ਯਾਦ ਜਿਹੜੀ ਉਹਨਾਂ ਨਾਲ ਬਿਤਾਈ ਹੋਵੇ ਅਤੇ ਤੁਹਾਨੂੰ ਅੱਜ ਵੀ ਉਹ ਮਹਿਸੂਸ ਹੁੰਦੀ ਹੋਵੇ ਕਿ ਅੱਜ ਵੀ ਮੇਰੀ ਨਾਲ ਹੈ ਉਹ ਹਾਂਜੀ ਯਾਦ ਤਾਂ ਉਹਨਾਂ ਦੀਆਂ ਯਾਦਾਂ ਤਾਂ ਬਹੁਤ ਨੇ ਮਤਲਬ ਕਿ ਅਸੀਂ ਇੱਧਰ ਆਪਣੇ ਨਵਾਂ ਸ਼ਹਿਰ ਆ ਕੇ ਇਹਨੂੰ ਕਹਿੰਦੇ ਨੇ ਇੱਧਰ ਫਗਵਾੜਾ ਆਪਣੇ ਬੇਟ ਦਾ ਏਰੀਆ ਸਿੱਧੂਆਂ ਬੇਟ ਜੀ ਸਿੱਧੂਆਂ ਬੇਟ ਦੇ ਵਿੱਚ ਉਸਤਾਦ ਜੀ ਨੂੰ ਜਦੋਂ ਮਤਲਬ ਕਿ ਆਪਣਾ ਮੇਲਿਆਂ 'ਤੇ ਸਪੈਸ਼ਲ ਸੱਦਦੇ ਸੀਗੇ ਮਤਲਬ ਕਿ ਬਾਬਾ ਜੀ ਅਤੇ ਉਦੋਂ ਉਸਤਾਦ ਜੀ ਮੈਨੂੰ ਨਾਲ ਲੈ ਕੇ ਜਾਂਦੇ ਹੁੰਦੇ ਸੀਗੇ ਫਿਰ ਮੈਂ ਮੋਟਰਸਾਈਕਲ 'ਤੇ ਜਾਣਾ ਉਸਤਾਦ ਜੀ ਦੇ ਨਾਲ ਅਤੇ ਬਹੁਤ ਮਤਲਬ ਕਿ ਆਪਣੇ ਆਪ ਨੂੰ ਵੀ ਮੈਨੂੰ ਬਹੁਤ ਖੁਸ਼ੀ ਹੋਣੀ ਵੀ ਮੈਂ ਅੱਜ ਕਲਾਕਾਰਾਂ ਦੇ ਨਾਲ ਆਪਣੇ ਉਸਤਾਦ ਜੀ ਦੇ ਨਾਲ ਕਲਾਕਾਰ ਦੇ ਨਾਲ ਮੈਂ ਜਾ ਰਿਹਾ ਪਿੱਛੇ ਬੈਠ ਕੇ ਖੁਸ਼ੀ ਹੋਣੀ ਆਪਣੇ ਆਪ ਨੂੰ ਅਤੇ ਹਾਂਜੀ ਮੇਰੀਆਂ ਯਾਦਾਂ ਮਤਲਬ ਕਿ ਉੱਥੇ ਵੀ ਮੇਲੇ ਦੇ ਉੱਤੇ ਇਕੱਠੇ ਮਤਲਬ ਕਿ ਉਸਤਾਦ ਜੀ ਦੇ ਨਾਲ ਕੰਮ ਕਰਨਾ ਸ਼ਹੀਦ ਦੇ ਉੱਤੇ ਕਦੇ ਉਸਤਾਦ ਜੀ ਤੋਂ ਇਲਾਵਾ ਵੀ ਅਖਾੜੇ ਲਗਾਉਣ ਦਾ ਸੁਭਾਵ ਬਣਿਆ ਹਾਂਜੀ ਜਦੋਂ ਉਸਤਾਦ ਜੀ ਮਤਲਬ ਕਿ ਉਸਤਾਦ ਜੀ ਚਲੇ ਜਾਂਦੇ ਸੀਗੇ ਮਨਜੀਤ ਭਾਈ ਨਾਲ ਜਾਂ ਇਸ ਤਰ੍ਹਾਂ ਸੁਨੀਲ ਭਾਈ ਨਾਲ ਅਤੇ ਫਿਰ ਮਤਲਬ ਕਿ ਜਦੋਂ ਉਸਤਾਦ ਜੀ ਕਿਸੇ ਪਾਸੇ ਚਲੇ ਜਾਂਦੇ ਸੀ ਫਿਰ ਮੈਂ ਇਕੱਲਾ ਵੀ ਚਲੇ ਜਾਂਦਾ ਸੀ ਮੇਲਿਆਂ ਦੇ ਉੱਤੇ ਪੰਜਾਬ ਦੇ ਵਿੱਚ ਹੀ ਅਖਾੜੇ ਲਗਾਉਣ ਦਾ ਸਬਬ ਬਣਿਆ ਕਿ ਪੰਜਾਬ ਤੋਂ ਬਾਹਰ ਵੀ ਕਿਤੇ ਗਏ ਕਦੇ ਨਹੀਂ ਜੀ ਫਿਲਹਾਲ ਤਾਂ ਮੈਂ ਪੰਜਾਬ ਦੇ ਵਿੱਚ ਗਾਇਆ ਜੀ ਮੇਲਿਆਂ ਦੇ ਵਿੱਚ ਹਾਂਜੀ ਪਰ ਆਵਾਜ਼ ਉਹ ਬੜੀ ਬੁਲੰਦ ਆਵਾਜ਼ ਦੇ ਮਾਲਕ ਹੋ ਤੁਸੀਂ ਪਰਮਾਤਮਾ ਕਰੇ ਕਿ ਤੁਸੀਂ ਤਰੱਕੀ ਕਰੋ ਵੱਧ ਤੋਂ ਵੱਧ ਅਤੇ ਕੁਝ ਅੱਗੇ ਟਰੈਕ ਕੋਈ ਕੱਢਣ ਦਾ ਸਵਾਬ ਹੈ ਧਿਆਨ ਵੀ ਅੱਗੇ ਮੈਂ ਟਰੈਕ ਕੱਢਾਂ ਹਾਂਜੀ ਮੈਂ ਉਸਤਾਦ ਜੀ ਦੀ ਯਾਦ ਦੇ ਵਿੱਚ ਨਾ ਹਾਂਜੀ ਬਲਵੀਰ ਮਾਨ ਮੇਰੇ ਉਸਤਾਦ ਜੀ ਦੀ ਯਾਦ ਦੇ ਵਿੱਚ ਹਾਂਜੀ ਅਸੀਂ ਇੱਕ ਗੀਤ ਉਹਨਾਂ ਦੇ ਛੋਟੇ ਭਰਾ ਨੇ ਲਿਖਿਆ ਸੀ ਗੀਤ ਭਾਈ ਦਾ ਅਤੇ ਉਹ ਮਤਲਬ ਕਿ ਅਸੀਂ ਕਰਾਉਣਾ ਸੀਗਾ ਗੀਤ ਰਿਕਾਰਡ ਜੇ ਕੋਈ ਦੋ ਲਾਈਨਾਂ ਯਾਦ ਨੇ ਹਾਂਜੀ ਹੋ ਜੋ ਸੀ ਮਨ ਵਿੱਚ ਮੇਰੇ ਹੋਏ ਜੋ ਸੀ ਮਨ ਵਿੱਚ ਮੇਰੇ ਉਹ ਉਮੀਦਾਂ ਢਹਿ ਗਈਆਂ ਬਲਵੀਰ ਮਾਨ ਤੂੰ ਤੁਰ ਗਿਆ ਤੇਰੀਆਂ ਯਾਦਾਂ ਰਹਿ ਗਈਆਂ ਹਾਏ ਬਲਵੀਰ ਮਾਨ ਤੂੰ ਤੁਰ ਗਿਆ ਤੇਰੀਆਂ ਯਾਦਾਂ ਰਹਿ ਗਈਆਂ ਬਣਾਈ ਤੇ ਤੁਹਾਡਾ ਕੀ ਸੰਦੇਸ਼ ਹੈ ਸਾਡੇ ਚੈਨਲ ਦੇ ਜ਼ਰੀਏ ਲੋਕਾਂ ਦਾ ਹਾਂਜੀ ਸਾਡਾ ਪੰਜਾਬੀ ਵਿਰਸਾ ਚੈਨਲ ਇਹਨਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਮੇਰੇ ਗਰੀਬ ਜਿਹੇ ਘਰ ਦੇ ਵਿੱਚ ਆ ਕੇ ਨਵਾਣੇ ਜਿਹੇ ਕਲਾਕਾਰ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਦੋਸਤੋ ਇਹ ਸਨ ਮੇਰੇ ਨਾਲ ਸੁਖਵਿੰਦਰ ਛੱਤਾ ਜੀ ਜਿਨ੍ਹਾਂ ਨੇ ਬਾਖੂਬੀ ਬੜਾ ਸੁਰੀਲਾ ਗਾ ਕੇ ਇਸ ਸੰਗੀਤ ਦੀ ਲੜੀਵਾਰ ਕਦਮ ਨੂੰ ਅੱਗੇ ਵਧਾਇਆ ਅਤੇ ਅਨੇਕਾਂ ਗੱਲਾਂ ਦੀ ਸਾਂਝ ਪਾਈ ਹੈ ਦੋਸਤੋ ਇਸੇ ਤਰ੍ਹਾਂ ਪੰਜਾਬੀ ਗਾਇਕੀ ਨਾਲ ਹਰ ਉਸ ਗਾਇਕ ਨਾਲ ਜਾਣੂ ਕਰਵਾਵਾਂਗੇ ਸਮੇਂ ਸਮੇਂ ਦੇ ਉੱਤੇ ਹੁਣ ਲਈ ਦਿਓ ਇਜਾਜ਼ਤ ਪ੍ਰੀਤ ਡੁਗਰੀ ਦੇ ਨਾਲ ਸਾਡਾ ਪੰਜਾਬੀ ਵਿਰਸਾ ਧੰਨਵਾਦ ਦੋਸਤੋ